हाँ जी भाई जी, सत श्रीकाल जी, स्वागत है जी थोड़े अपने पेज पर। वरिंदर चांगली वालों स्वागत है जी। तुम देख रहे हो वालीबाल शूटिंग कच्ची टूरनामेंट पिंड बड़ा गुड़ा, पहला सैमीफाइनल मैच है जी। कैमरे सामने जोधपुरिया अनिल ते कोच की टीम, नाल जौंटी बइयेवाल, दूजे पासे टीम है जी दवानखेड़ी दी नाल सचिन स्तीरा वाली। पहला सैमीफाइनल यार, छतरी छतरी तो नहीं है कोई गड्डी छतरी, हाँ जा कोई बोरी हो गया माड़ा जा कर लिए पई जा किनमन जी, तो देख लो कोई माड़ा जा। कणियां पई जाए सोनी ना खराब कर लिए कि शेयर भी करी चलो सारे भरा भी। बहुत तगड़ा मैं लगना जी जोधपुरिया ते दवानखेड़ा, दवानखेड़े च सचिन, जोधपुरिया च जौंटी। खाते जुड़े दो नंबर है, जोधपुरी इधर खाता नहीं खुलिया। आ मुंडा जौंटी बइयेवाल का जिन्हें पहला मोटरसाइकिल जितया कच्ची का, कहें धन धन कराई है, तीन मोबाइल दो तीन एलईडियां का जेतू है, बड़ा बड़ा खिडारी, पुराना खिडारी है खेड वालीबाल का। जोधपुरी नील दे कहें बड़े चर्चे है जोड़ा सेंटर जहाँ जोधपुर का खिडारी आ मुंडा, यह आ अनिल मेरे मित्रों जोधपुरी आ पढ़िया लिखा खिडारी खेड वालीबाल का, नाल कोच आ मुंडा कोच है, ये भी बड़े बड़े स्टारा दे केंदे चक्के। गुड मॉर्निंग जी हैरी उपल जी, गुड मॉर्निंग। ओरे जा कहरा जा शरीर है पर कोच केंदे तगड़ा खेलदा है, नेट ते सत्ता जोधपुरिया और मेरे मित्रों बड़े चर्चे मुंडे। हां जी हां जी, पहला सेमी है ओरे शतीर वाली, पहला सेमी है जी, पहला सेमी। जिले फाजिलके दा खिडारी है, अबोर दा केंदे इलाका पैंदा दवानखेड़ा पिंड, बड़ा प्रसिद्ध पिंड है, बागा का एरिया पैंदा है, कैलीफोर्निया पंजाब कहते हैं उस इलाके नू जिथों कहते आ टीम चल के आई है, बागा के इलाके दे शेरू नहीं आया बरे, शेरू नहीं आया। इधर पवने वर्गे कहते दीनू दे चर्चे, कहते मनोज दियां गल्लां, मुंडे जोधपुरिए बड़ा तकड़ा खेडदे आ, उधर गोरी वर्गे आ नाल सोनू खड़ा, आ मुंडा सोनू है इहदा दवान खेड़ा पिंड है, नाल मेरे मित्रों बड़े चर्चे राजू वर्गिया ने मैच होना बरे खेडे, ते बरिंदरा गल्ला बालोट टिकाणे आ सामने खेडदे मैदान विच बरसे बारे का पब्बा दा बड़ा फुर्तीला शतीर अली आला, आ कहिंदे पैरां दा तेज आ वड्डे हौसले नाल खेड रिहा, चलदे टाइम च वड्डी मंग आ खिडारी दी, वड्डी डिमांड रहिंदी वड्डियां वड्डियां टीमां दा, कहिंदे शिंगार बन के खेड रिहा इह सचिन आ शतीर अली पिंड दा, एक खिडारी दवान खेड़े आलिया ने जिहड़ा अपने इलाके दा उधारा मंगिया, बड़ियां टॉप दियां टीमां दोवें ते दोवें टीमां दे बड़ी वेरा वड्डे वड्डे मेलियां ते जिहड़े मैच भिड़े आ, कदे दवान खेड़े आलिया ने बाजियां जित्तियां ते कदे जोधपुरिए लाउंदे गल्लां टिकाणे, इस गल च कोई शक नहीं भी टीमां दोवें जिहड़ियां बैलेंस ने, टीमां दोवें बराबर ने। बारे के दी टीम वीर जी आओ जल्दी दो नंबर ग्राउंड च, बारे के दे खिडारी चाह पानी पी लैण वीरे, आ जाओ भज गए दो नंबर ग्राउंड। किन्ने हो गए जी? तीन ते एक, तीन पॉइंट आ जोधपुरिया दे, एक नंबर आ दवान खेड़े दा। बारे के दी टीम दे खिडारी जल्दी आ जाण, दो नंबर ग्राउंड च बेनती है। नंबर चौथा जुड़ गया, चार ते एक। टूरनामेंट बड़ा गुड़ा पिंड है वीरे, बड़ा गुड़ा सिरसा डिस्ट्रिक्ट, पांच एक स्कोर हो गया जी, पांच जोधपुरी दे।
ਕੋਚ ਤਾਂ ਐਂ ਲੱਗਦਾ ਜਿਵੇਂ ਗਡਾਸਾ ਲੈ ਕੇ ਖੜਾ ਹੁੰਦਾ ਹਨਾ। ਵੀ ਬਾਰਿਕ ਦੀ ਟੀਮ ਆ ਜਾਏ ਵੀਰ ਜੀ, ਚਾਹ ਪਾਣੀ ਬਹੁਤ ਵਧੀਆ ਤਗੜੇ ਪ੍ਰਬੰਧ ਹੈ, ਚਾਹ ਪਾਣੀ ਛਕ ਲਓ ਜਿਹੜੇ ਵੀਰਾਂ ਨੇ ਨਹੀਂ ਛਕਿਆ ਜੀ, ਦੁੱਧ ਚ ਪੱਤੀ ਹੈ ਮੇਰੇ। ਬਾਰਿਕ ਦੀ ਟੀਮ ਉੱਠੋ ਵਿਕਾਸ ਜੀ, ਇੱਥੇ ਉੱਠਣਾ ਹੀ ਪੈਣਾ ਮੇਰੇ ਭਰਾ, ਜੋ ਜਲਦੀ ਆਓ ਗਰਾਊਂਡ 'ਚ ਤੇ ਖੜੇ ਆ ਬਲੋਟ ਵਾਲੇ ਤਾਂ, ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ ਇਹਨੇ ਕਦੋਂ ਵਿਗੜ ਜਾਣਾ, ਇਸ ਕਰਕੇ ਆਪਾਂ ਜਲਦੀ ਜਲਦੀ ਮੈਚ ਨਿਬੇੜ ਲਈਏ ਜਿਹੜੇ ਨਿਬੜਦੇ ਨੇ। ਦੂਜਾ ਸੈਮੀਫਾਈਨਲ ਬਾਰੇਕਾ ਅਤੇ ਬਲੋਟ ਦੀਆਂ ਟੀਮਾਂ ਦਾ ਖੇਡਿਆ ਜਾਣਾ ਹੈ, ਬਲੋਟ ਦੀ ਟੀਮ ਗਰਾਊਂਡ 'ਚ ਆ, ਬਾਰੇਕੇ ਦੇ ਖਿਡਾਰੀ ਆਉਣਗੇ। ਰੈਫਰੀ ਲਾਓ ਜੀ, ਭੋਲਾ ਭੁੱਖਿਆਂ ਵਾਲੀ ਲਾ ਦਿਓ ਰੈਫਰੀ, ਦੋ ਨੰਬਰ 'ਤੇ ਨਵੀਂ ਭੋਲੇ ਭਿੰਬਿਆਂ ਦਾ ਧੰਨਵਾਦ ਜ਼ਰੂਰ ਕਰਦੀ। ਚਣਿਆਲ ਹਰਗੀ ਬਾਰੇਕਾ ਨੂੰ ਵੀਰੇ ਕੁਆਟਰ ਮੈਚ, ਇਹ ਪਹਿਲਾ ਸੈਮੀ ਚੱਲੀ ਜਾਂਦਾ ਜੀ। ਜੋਧਪੁਰੀਆ ਕੈਮਰੇ ਸਾਹਮਣੇ ਨਾਲ ਜੌਂਟੀ ਬਈਏਵਾਲ ਕੋਚ ਅਰਗੇ, ਅਨਿਲ ਅਰਗੇ, ਪਵਣੀ ਅਰਗੇ, ਸੱਤੇ ਅਰਗੇ, ਨਾਲ ਮਨੋਜ ਆ। ਦੂਜੇ ਪਾਸੇ ਬਾਰੇ ਕਹਿੰਦੇ ਸੋਰੀ ਦਵਾਨ ਖੇੜੀ ਟੀਮ ਹੈ, ਸੋਨੂੰ ਅਰਗੇ, ਬਈ ਮੈਣੀ ਅਰਗੇ, ਰਾਜੂ ਅਰਗੇ, ਸੈਫ ਅਲੀ ਅਰਗੇ, ਨਾਲ ਸਚਿਨ ਸਤੀਰਾਂ ਵਾਲੀ। ਸ਼ੇਰੂ ਨਹੀਂ ਆਇਆ ਸੀ ਵੀਰੇ, ਸਵਾਦ ਵਾਲੀਬਾਲ ਚੱਲੂ ਜੀ। ਲੈ ਵੀ ਆਓ ਜੀ, ਦੋ ਨੰਬਰ ਗਰਾਊਂਡ ਦੇ ਵਿੱਚ ਦੋਵੇਂ ਟੀਮਾਂ ਆ ਗਈਆਂ, ਰੈਫਰੀ ਲਾਈਏ ਆਪਾਂ, ਕਿੰਨੇ ਪੁਆਇੰਟ ਦੱਸੀ? ਤਿਆਰੀ ਕਰ ਲੋ, ਹੌਸਲਾ ਕਰਨਾ ਪੈਣਾ ਬੁਲੰਦ, ਵੀ ਜਿਗਰਾ ਦਲੇਰ ਪੂਰੀ ਬਾਬੇ ਦੀ ਆ ਮੇਹਰ, ਛਿਣੀ ਮਾਂ ਦੇਵੇ ਥਾਪੀ, ਬਾਪੂ ਆਖਦਾ ਇਹ ਸ਼ੇਰ, ਸੁੱਖੀ ਲੋਪੋ ਲਿਖੇ ਸਾਡੀ ਜਾਣ ਵਾਲੇ ਕਿੱਸੇ, ਪਾਣੀ ਵਗਦੇ ਪਿਛਾਂ ਵੱਲ ਮੋੜ ਦਿੰਦੇ ਆ ਮਿੱਤਰਾਂ ਦੀ, 4-5 ਸਕੋਰ ਹੋ ਗਏ ਵੀਰੇ, 4-5 ਜੀ, ਦੰਦੇ ਪੱਕੀਆਂ ਗਰਾਰੀਆਂ ਦੇ ਭੋਰ ਦਿੰਦੇ ਆ ਵੀਰੇ। ਦੋ ਨੰਬਰ ਗਰਾਊਂਡ ਦੀ ਬਾਲ ਚੇਂਜ ਕਰ ਦਿਓ ਜੀ, ਦੋ ਨੰਬਰ ਗਰਾਊਂਡ ਦੀ ਬਾਲ ਆ ਜਿਹੜੀ ਉਹ ਚੇਂਜ ਕਰ ਦਿੱਤੀ ਜਾਵੇ, ਮੈਂ ਬੇਨਤੀ ਕਰਦਾ ਵੀਰਾਂ ਨੂੰ,
ਵੀ 2 ਨੰਬਰ ਗਰਾਊਂਡ ਦੀ ਬਾਲ ਆ ਜਿਹੜੀ ਉਹ ਚੇਂਜ ਕਰ ਦਿਓ ਮੇਰੇ ਵੀਰ। ਮੈਚ ਚਲਾਈ ਆਪਾਂ ਟੀਮਾਂ ਆ ਗਈਆਂ, ਦੋਵੇਂ ਰੈਫਰੀ ਵੀ ਆ ਗਿਆ। 2 ਨੰਬਰ ਗਰਾਊਂਡ ਦੀ ਬਾਲ ਜਿਹੜੀ ਉਹ ਚੇਂਜ ਕਰ ਦਿਓ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਵੀਰੇ। 4-5 ਸਕੋਰ ਆ ਵੀਰੇ, 4 ਦਵਾਨ ਖੇੜਾ, 5 ਜੋਧਪੁਰੀ ਆ। ਕਣੀਆਂ ਵੱਧ ਗਈਆਂ ਯਾਰ, ਟਰੈਕਟਰ ਤੇ ਜਾਣਾ ਪਊ। ਮੈਂ ਦਿਨੂੰ ਇੱਥੇ ਸੀਟ ਵਿਹਲੀ ਕਰਨੀ ਪੈਣੀ, ਇੱਥੇ ਆਉਣਾ ਪੈਣਾ। ਬਾਈ ਜੀ ਮੈਚ ਉੱਧਰੋਂ ਹੀ ਦਿਖਾਉਣਾ ਪੈਣਾ ਤੁਹਾਨੂੰ, ਦੂਰੋਂ ਹੀ ਥੋੜ੍ਹਾ ਜਿਹਾ ਮੈਚ ਦਿਖਾਵਾਂਗੇ ਜ਼ਰੂਰ, ਬਣੇ ਰਹੋ ਜੀ। ਹਾਂਜੀ ਵਰਿੰਦਰ ਜੀ, ਚੱਲ ਪਿਆ ਜੀ ਲਾਈ, ਤਾਂ ਇੱਥੋਂ ਹੀ ਚੱਲੂ ਸਿੱਟਾ ਟੈਲੀਕਾਸਟ ਹੁਣ। ਲਓ ਜੀ ਵੀਰੇ ਚੱਲ ਚੁੱਕਿਆ ਜੀ, ਸੈਮੀ ਫਾਈਨਲ ਮੈਚ ਚੱਲ ਪਿਆ ਜੀ, ਕਿਉਂਕਿ ਬਾਹਰ ਬਾਹਰ ਸਾਲ ਕੀ ਹਾਲ ਕੀ, ਇੱਥੋਂ ਹੀ ਕਰਾਂਗੇ ਲਾਈ ਵੀਰੇ, ਕਰਿਓ ਐਡਜਸਟ ਇੰਨਾ ਕਿ ਤੁਸੀਂ ਸਾਰੇ ਵੀਰ। ਬਾਰਿਸ਼ ਦਾ ਮੌਸਮ ਆ ਜੀ, ਬਾਹਰ ਬਾਰਿਸ਼ ਹੋਈ ਜਾਂਦੀ ਆ, ਲਾਈਵ ਕਰਿਓ ਇੱਥੋਂ ਹੀ ਐਡਜਸਟ ਜਿੰਨਾ ਕੁ ਦਿਖੀ ਜਾਂਦਾ ਬਾਈ। ਬਲੋਟ ਦੀ ਟੀਮ ਆ ਜੇ, ਫਿਰ ਵੀ ਇੱਥੋਂ ਵੀ ਚੰਗਾ ਤੁਹਾਨੂੰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਵੀ ਚੰਗਾ ਦਿਖੇ। ਕਿਉਂਕਿ ਬਾਹਰ ਬਾਰਿਸ਼ ਹੋਈ ਜਾਂਦੀ ਆ ਜੀ ਹਲਕੀ ਹਲਕੀ। ਫਿਰ ਆਏਗਾ ਲਓ ਜੀ, 9-4 ਤੋਂ ਸਾਈਡਾਂ ਚੇਂਜ ਆ ਜੀ, 9 ਜੋਧਪੁਰੀ ਆ, 4 ਦਵਾਨ ਖੇੜਾ। ਸਹੀ ਦਿਖੀ ਜਾਂਦਾ ਵੀਰੇ, ਕੋਈ ਦਿੱਕਤ ਤਾਂ ਨਹੀਂ ਜੀ, ਬਾਹਰ ਬਾਰਿਸ਼ ਹਲਕੀ ਹਲਕੀ, ਫੋਨ ਖਰਾਬ ਹੋ ਜਾਣਾ। ਬਾਰੇ ਕਾ ਤੇ ਬਹਲੋਟ ਦਾ ਦੂਜਾ ਸੈਮੀ ਦਿਖਾਵਾਂਗੇ ਜੀ ਆਹ ਮੈਚ ਤੋਂ ਬਾਅਦ। ਸਤਿ ਸ਼੍ਰੀ ਅਕਾਲ ਜੀ, ਸਤਿਗੁਰ ਫੌਜੀ ਜੀ, ਕੀ ਹਾਲ ਆ ਜੀ। ਬਈ ਕਰੋ ਸਟਾਰਟ ਯਾਰ ਮੈਚ, ਕਿਹਨੂੰ ਮੈਨੂੰ ਨਾ ਕੀ ਕਿਵੇਂ ਨਹੀਂ ਯਾਰ, ਅੰਮ੍ਰਿਤ ਵੇਲਾ ਠੀਕ ਹੈ, 15 ਦਾ ਹੀ ਹੋਊਗਾ। ਵਧੀਆ ਵਧੀਆ ਕੁਲਦੀਪ ਸੰਧੂ, ਵਧੀਆ ਵੀਰੇ, ਓਕੇ ਆ ਰਿਪੋਰਟ ਜੀ। ਹਲਕੀ ਹਲਕੀ ਬਾਰਿਸ਼ ਆ ਗਈ ਸੀ ਵੀਰੇ, ਉਹਦੇ ਕਰਕੇ ਆਪਾਂ ਦੂਰ ਤੋਂ ਦਿਖਾ ਰਹੇ ਹਾਂ ਲਾਈਵ ਤੁਹਾਨੂੰ, ਜ਼ੂਮ ਕਰਕੇ।
ਸੈਮੀ ਫਾਈਨਲ ਚੱਲ ਪਿਆ ਜੀ ਦੋਨੋਂ ਪਾਸੇ। ਪਹਿਲਾ ਸੈਮੀ ਆ ਜੋਧਪੁਰੀ ਵਾਲਾ ਵਰਸ ਦਵਾਨਖੇੜਾ, ਜੋਧਪੁਰੀ ਦੀ ਲੀਡ ਹੈ। ਦੂਜੇ ਪਾਸੇ ਟੀਮ ਹੈ ਜੀ, ਦੂਜਾ ਸੈਮੀ ਚੱਲੀ ਜਾਂਦਾ ਬਾਲੋਟ ਅਤੇ ਬਾਰੇਕਿਆਂ ਦਾ। ਤੁਹਾਡੇ ਵਾਲੇ ਬਾਰੇਕਿਆਂ ਨੂੰ ਮਰ ਗਏ ਸੈਮੀ ਫਾਈਨਲ ਕੁਆਟਰ ਫਾਈਨਲ ਵੀਰੇ। ਦੂਜਾ ਲਾਈ ਸਵਾਬ ਵਾਲੀਵਾਲ ਵੀਰੇ, ਇਹ ਤੋਂ ਬਾਅਦ ਆਪਾਂ ਦਿਖਾਵਾਂਗੇ ਉਹ ਮੈਚ ਬਈ, ਜੇ ਉਹ ਪੇਜ ਲੱਭਦਾ ਤਾਂ ਉਹ ਲੱਭ ਲਓ ਜੀ। ਜਿਹੜੇ ਭਰਾਵਾਂ ਨੇ ਸਟਾਰ ਨਹੀਂ ਭੇਜਿਓ, ਸਟਾਰ ਵੀ ਜ਼ਰੂਰ ਭੇਜਿਓ ਬਾਈ। ਬਹੁਤ ਤਕੜੀ ਬਾਲ ਮਾਰੀ ਆ ਸਤਿਆਂ ਸਤੀਰ ਵਾਲੀ ਨੇ। ਟੂਰਨਾਮੈਂਟ ਆ ਜੀ ਵੱਡਾ ਘੋੜਾ ਪਿੰਡ ਆ ਜੀ ਸਰਸਾ ਡਿਸਟ੍ਰਿਕਟ 'ਚ। ਜਿਹੜੇ ਭਰਾਵਾਂ ਨੇ ਸਟਾਰ ਨਹੀਂ ਭੇਜੇ ਜ਼ਰੂਰ ਸੈਂਡ ਕਰਿਓ ਬਾਈ, ਫ੍ਰੀ ਵਾਲੇ ਸਟਾਰ, ਖਾਸ ਕਰਕੇ ਸਾਰੇ ਭਰਾਵਾਂ ਨੂੰ 75 ਸਟਾਰ ਫ੍ਰੀ ਮਿਲਦੇ ਆ ਜੀ। ਪੁਆਇੰਟ ਵੀਰੇ ਜੋਧਪੁਰੀ ਦੀ ਲੀਡ ਹੈ, ਜੋਧਪੁਰੀ ਦੀ ਲੀਡ। ਲਵੀ ਦੋ ਨੰਬਰ ਦੇ ਪੁਆਇੰਟ ਦੱਸਿਓ ਜੀ ਕਿੰਨੇ ਕਿੰਨੇ ਆ। ਬਹੁਤ ਵਧੀਆ ਮੁਕਾਬਲੇ ਦੀ ਸ਼ੁਰੂਆਤ, ਉਧਰ ਪੰਜ ਬਲੋਟਦੇ ਆ ਤੇ ਬਾਰੇਕਿਆਂ ਦਾ ਖਾਤਾ ਨਹੀਂ ਖੁੱਲਿਆ। ਉਹ ਬੱਲੇ ਬੱਲੇ ਬੱਲੇ, ਵਾਹ ਜੀ ਵਾਹ ਬਾਈ ਜੀ। ਦੂਰ ਬੈਠੇ ਆ, ਥੋੜਾ ਜਿਹਾ ਬਾਰਿਸ਼ ਸੀਗੀ ਹਲਕੀ ਹਲਕੀ, ਤਾਂ ਕਰਕੇ ਦੂਰੋਂ ਆਪਣਾ ਜਿਹੜਾ ਕੈਮਰਾ ਲਾਇਆ ਵਾ ਜੀ ਐਡਜਸਟ ਕਰਿਓ। ਬਲੋਟ ਦੀ ਟੀਮ ਦੇ ਬਾਰੇਕਿਆਂ ਦਾ ਖਾਤਾ ਹਲੇ ਸੈਮੀ ਮੈਚ ਚੱਲੀ ਜਾਂਦੇ ਆ ਦੋਨੋਂ ਸੈਮੀ ਫਾਈਨਲ ਜੀ। ਪੁਆਇੰਟ ਵਿੱਚ ਜੋਧਪੁਰੀ ਲੀਡ ਆ, ਕਿੰਨੇ ਨੰਬਰਾਂ ਨਾਲ ਉਹ ਆਪਾਂ ਪੁੱਛ ਕੇ ਦੱਸਦੇ ਆ ਜੀ। 9-5 ਨਾਲ ਲੀਡ ਆ ਜੀ ਜੋਧਪੁਰੀ ਦੀ, ਲੀਡ ਨਾ ਮੰਨੋ ਫਸਮਾਂ ਹੀ ਆ ਕੰਮ। 9 ਜੋਧਪੁਰੀ ਆ, 5 ਦਵਾਨਖੇੜਾ। ਦਵਾਨਖੇੜੇ 'ਚ ਸਚਿਨ ਸਤੀਰਾਂ ਵਾਲੀ, ਜੋਧਪੁਰੀ ਜੌਂਟੀ ਬਈਏਵਾਲ।
ਦੂਜੇ ਨੰਬਰ ਤੇ ਹੈਗਾ ਜਿਹੜਾ ਲਾਈਵ ਆ ਜੀ ਉਹ ਹੈਗਾ ਸਵਾਦ ਵਾਲੀਵਾਲ, ਉਧਰ 6-0 ਹੋ ਗਏ, 6 ਬਾਲ ਉੱਡਦੇ ਹੋ ਗਏ ਉਧਰ, ਬਾਰੀ ਕਹਿੰਦਾ ਜੀ ਖਾਤਾ ਨਹੀਂ ਖੁੱਲਿਆ। ਓ ਵਾਹਿਗੁਰੂ ਜੀ, ਹਾਂਜੀ ਚਲੋ ਦੇਖਦੇ ਹਾਂ। ਮੈਂ ਕਿਹਾ ਆਹ ਮੈਂ ਦਿਖਾ ਦਈਏ ਇੱਥੋਂ ਹੀ, ਫਿਰ ਆ ਜਾਂਦਾ ਬਹੁਤ ਵਾਰ ਮੁੜਿਆ ਉਧਰੋਂ, ਮੈਂ 3-4 ਵਾਰ ਮੁੜਿਆ ਯਾਰ, ਹੁਣ ਇੱਥੋਂ ਹੀ ਦਿਖਾਉਂਦੇ ਹਾਂ, ਵਧੀਆ ਦਿਖੀ ਜਾਂਦਾ ਦੇਖ ਖੋਲ ਕੇ ਫੋਨ, ਫਿਰ ਮੁੜਨਾ ਪੈਣਾ ਬਿੰਦ ਕਵਾਦ ਆ ਜਾਂਦਾ ਯਾਰ। ਮੈਂ ਕਿਹਾ ਆਊਗਾ ਤੂੰ ਦੇਖ ਲਈ, ਹੁਣ ਬੈਠਿਆ ਇੱਥੋਂ ਵਧੀਆ ਦਿਖੀ ਜਾਂਦਾ, ਕੋਈ ਚੱਕਰ ਨਹੀਂ। ਓਕੇ ਓਕੇ ਜੀ, ਕੋਸ਼ਿਸ਼ ਕਰਦੇ ਹੁੰਦੇ ਹਾਂ ਬਾਈ ਵੀ ਬਿਨਾਂ ਰੁਕਾਵਟ ਨਾਲ ਤੁਹਾਨੂੰ ਲਾਈਵ ਦਿਖਾਈਏ, ਚਾਹੇ ਕੋਈ ਮੀਂਹ ਕਣੀ ਧੁੱਪ ਬਾਰਿਸ਼ ਕੁਛ ਵੀ, ਕੋਸ਼ਿਸ਼ ਕਰੀਦਾ ਵੀ ਤੁਹਾਨੂੰ ਜਿਹੜਾ ਲਗਾਤਾਰ ਲਾਈਵ ਦਿਖਾਇਆ ਜਾਵੇ ਜੀ, ਚਾਹੇ ਦੂਰੋਂ ਸਹੀ ਚਾਹੇ ਨੇੜਿਓਂ, ਥੋੜ੍ਹੀ ਥੋੜ੍ਹੀ ਹਲਕੀ ਹਲਕੀ ਬੂੰਦਾਬਾਂਦੀ ਹੋਈ ਜਾਂਦੀ ਹੈ ਜੀ, ਉਹਦੇ ਕਰਕੇ ਆਪਾਂ ਇੱਥੇ ਬੈਠੇ ਜੀ। 2 ਨੰਬਰ 'ਤੇ ਲਾਈਵ ਸਵਾਦ ਵਾਲੀ ਵਾਲਾ ਵੀਰੇ, ਉਧਰੋਂ ਬਾਲੋੜ ਦੀ ਕਾਫੀ ਲੀਡ ਚੜ੍ਹ ਗਈ, ਰਹਿ ਸਰ ਨਹੀਂ ਸੀ ਆਈ ਵੀਰੇ, ਜਿਹੜੇ ਭਰਾਵਾਂ ਨੇ ਸਟਾਰ ਨਹੀਂ ਭੇਜੇ ਉਹ ਜ਼ਰੂਰ ਸੈਂਡ ਕਰਿਓ ਜੀ, ਖਾਸ ਕਰਕੇ ਫਰੀ ਵਾਲੇ ਸਟਾਰ, ਥੋੜ੍ਹੇ ਸਟਾਰ ਹੀ ਬਾਕੀ ਆਪਣੇ ਕੋਲ, 10 ਕੁ ਦਿਨ ਹੋਰ ਹੈ, 10,000 ਸਟਾਰ ਪੂਰਾ ਹੋ ਜਾਣਾ, ਫਿਰ ਦੇਖਦੇ ਹਾਂ ਆਪਾਂ ਕੀ ਹਿਸਾਬ ਕਿਤਾਬ ਅੱਗੇ ਅਗਲੀ ਗੱਲਬਾਤ ਬਾਤ ਕਰਾਂਗੇ। 5-9 ਫਿਰ ਚੇਂਜ ਆ ਮੇਰੇ ਹਿਸਾਬ ਨਾਲ, 5-9 ਜਾਂ 5-10 ਬਾਈ। ਅੱਜ ਨਹੀਂ ਹੈਗਾ, ਕੱਲ੍ਹ ਨੂੰ ਆ ਟੂਰਨਾਮੈਂਟ ਤਰਨਾ ਹੀ ਗੋਬਿੰਦਗੜ੍ਹ, ਅੱਜ ਹੈ ਨਹੀਂ, ਮੌਸਮ ਸਹੀ ਹੋ ਜਾਵੇ ਕੱਲ੍ਹ ਨੂੰ ਪੂਰੇ ਸਕਾਟ ਪੈਣੇ ਆ ਗੋਬਿੰਦਗੜ੍ਹ ਦੀ ਧਰਤੀ 'ਤੇ। ਰਵੀ ਦਾ ਮੈਚ ਚੱਲੀ ਜਾਂਦਾ ਉੱਧਰ ਵੀਰੇ, ਰਵੀ ਦੀ ਲੀਡ ਆ ਜੀ, ਆਊਟ ਬਾਲ ਆ ਜੀ ਮੇਰੇ ਹਿਸਾਬ ਨਾਲ, 6-9 ਜਾਂ 6-10 ਹੋ ਗਏ ਵੀਰੇ। ਛੇ ਗਿਆਰਾਂ ਜੀ, 6 ਦਬਾਣ ਖੇਡਾ, 11 ਜੋਧਪੁਰੀਆ, ਠੀਕ ਆ ਠੀਕ ਆ ਤਰਨੇ, ਠੀਕ ਆ, ਪਹਿਲਾਂ ਮੌਸਮ ਸਹੀ ਕਰੋ ਫਿਰ ਬਣੂ ਗੱਲ। ਇਹ ਮੈਚ ਆ ਵੀਰੇ ਦੀਵਾਨ ਖੇੜਾ ਕੈਮਰੇ ਸਾਹਮਣੇ, ਦੂਜੇ ਪਾਸੇ ਜੋਧਪੁਰੀ ਟੀਮ ਹੈ ਜੀ, ਦੀਵਾਨ ਖੇੜੇ 'ਚ ਸਚਿਨ ਸਤੀਰਾਂ ਵਾਲੀ, ਜੋਧਪੁਰੀ 'ਚ ਜੌਂਟੀ ਬਈਏਵਾਲ।
ਦੇਖਦੇ ਆ ਵੀਰੇ, ਕਹਿੰਦੇ ਤਾਂ ਸੀਗੇ ਮੁੰਡੇ ਖੇਡਣ ਆਉਣਾ ਬਰਨਾਲੇ, ਬਾਕੀ ਦੇਖਦੇ ਆ ਕੀ ਬਣਦਾ। ਪਹਿਲਾਂ ਇੱਥੋਂ ਦੇਖਦੇ ਆ ਕਿੰਨੇ ਵਜੇ ਫ੍ਰੀ ਹੁੰਦੇ ਆ, ਫਿਰ ਕੀ ਹਿਸਾਬ ਕਿਤਾਬ ਆ। ਮੌਸਮ ਹੀ ਖਰਾਬ ਆ ਬਈ, ਆਉਣ ਵਾਲਾ ਹੈ ਨਹੀਂ ਮੌਸਮ। ਬਹੁਤ ਤਕੜੀ ਬਾਲ ਆ, 7-11 ਹੋ ਗਏ ਮੇਰੇ ਹਿਸਾਬ ਨਾਲ ਬਈ, 7-11 ਜੀ। ਦੂਜਾ ਮੈਚ ਸਵਾਦ ਵਾਲੀਬਾਲ ਤੇ ਚੱਲਦਾ ਵੀਰੇ। 7-11 ਹੋ ਗਏ ਜੀ, 7 ਨੰਬਰ ਆ ਦੀਵਾਨ ਖੇੜੇ ਦੇ ਤੇ 11 ਪੁਆਇੰਟ ਆ ਜੋਧਪੁਰੀਆਂ ਦੇ। 7-11 ਦੀ ਟੱਕਰ ਆ, ਪਹਿਲਾ ਸੈਮੀ ਇੱਧਰ, ਉੱਧਰ ਵੀ ਦੱਸ ਲਵੀ ਕਿੰਨੇ ਹੋ ਗਏ ਪੁਆਇੰਟ, ਵੱਡਾ ਫਰਕ ਪੈ ਗਿਆ ਉੱਧਰ ਤੇ 10-2, ਇੱਧਰ 7-11। 7 ਪੁਆਇੰਟ ਜਿਹੜੇ ਦੀਵਾਨ ਖੇੜੇ ਵਾਲੇ ਮੁੰਡਿਆਂ ਨੇ ਜੋੜਤੇ ਨੇ ਤੇ 11 ਨੰਬਰ ਆ ਜੋਧਪੁਰੀਆਂ ਦੇ। ਸ਼ੇਅਰ ਕਰੀ ਚੱਲੋ ਵੀਰੇ ਤਾਂ ਜੋ ਸਾਰਿਆਂ ਨੂੰ ਆਸਾਨੀ ਨਾਲ ਲਾਈਵ ਮਿਲ ਜਾਵੇ ਜੀ। ਇੱਕ ਮੈਚ ਆਪਣੇ ਫਾਈਨਲ ਮੈਚ ਬਾਕੀ ਹੈ, ਮੈਚਾਂ ਤੋਂ ਬਾਅਦ ਦੋਨੋਂ ਸੈਮੀ ਚੱਲੀ ਜਾਂਦੇ ਆ। ਇਹ ਤੇ ਕਹਿੰਦੇ ਇੰਤਜ਼ਾਰ ਕੀਤਾ ਜਾਵੇਗਾ, ਬਹੁਤ ਵਧੀਆ ਮੁਕਾਬਲੇ ਖੇਡੇ ਗਏ ਆ, ਜਿੰਨੇ ਵੀ ਮੈਚ ਹੋਏ ਸਾਰੀਆਂ ਟੀਮਾਂ ਹੀ ਤਗੜੀਆਂ ਆਈਆਂ ਨੇ, ਹਰ ਸੈਮੀ ਫਾਈਨਲ ਖੇਡ ਰਹੀਆਂ 4 ਟੀਮਾਂ। ਇਦੋਂ ਬਾਅਦ 2 ਟੀਮਾਂ ਦੂਜਾ ਲਾਈ ਸਵਾਦ ਵਾਲੀਬਾਲ ਆ ਵੀਰੇ, ਇੱਕ ਫਾਈਨਲ ਮੈਚ ਹੋਵੇਗਾ, ਕਿਹੜੀ ਟੀਮ ਪਹਿਲਾ ਮੇਲਾ ਜਿੱਤੇਗੀ, ਵੱਡੇ ਗੋੜੇ ਦਾ ਇਤਿਹਾਸ ਬਣ ਜਾਣਾ ਹੈ ਵੀ ਪਹਿਲਾ ਵਾਲੀਬਾਲ ਕੱਚੀ ਦਾ ਮੇਲਾ ਕਰਾਇਆ ਮੁੰਡਿਆਂ ਨੇ ਤੇ ਆਹ ਟੀਮ ਪਹਿਲੇ ਸਾਲ 2022 ਚ ਜਿੱਤ ਕੇ ਗਈ ਹੈ। ਆਉਣ ਵਾਲੇ ਸਾਲਾਂ 'ਚ ਚਰਚਾ ਹੋਇਆ ਕਰੂ, ਆਉਣ ਵਾਲੇ ਸਾਲਾਂ 'ਚ ਗੱਲ ਚੱਲਣੀ ਹੈ ਵੀ 2022 'ਚ ਪਹਿਲਾ ਮੇਲਾ ਕਰਾਇਆ ਵਾਲੀਬਾਲ ਦਾ ਤੇ ਆਹ ਟੀਮ ਜਿੱਤ ਕੇ ਗਈ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਵੀਰੇ, ਕਿਹੜੀ ਭਾਗਾਂ ਵਾਲੀ ਟੀਮ ਲਹਿੰਗੇ ਵਾਲਾ ਹਰ ਗਈ ਵੀਰੇ, ਇਤਿਹਾਸ ਰਚ ਕੇ ਜਾਵੇਗੀ ਇਹ ਤਾਂ ਟਾਈਮ ਦੱਸੇਗਾ। 7 ਨੰਬਰ ਹੋ ਗਏ ਦੀਵਾਨ ਖੇੜੇ ਵਾਲੇ ਮੁੰਡਿਆਂ ਦੇ, ਅਬੋਹਰ ਦੇ ਕਹਿੰਦੇ ਇਲਾਕੇ ਦੀ ਟੀਮ ਹੈ, ਜ਼ਿਲ੍ਹੇ ਫਾਜ਼ਿਲਕਾ ਦੇ ਕਹਿੰਦੇ ਵੱਡੇ ਚਰਚੇ ਹੈ, ਔਰ ਦੂਜੇ ਪਾਸੇ ਮੁੰਡੇ ਜੋਧਪੁਰੀ ਚੱਲ ਪਿਆ ਮੈਚ ਫੇਰ ਤੋਂ ਵੀਰੇ, ਵੱਡੀ ਕਹਿੰਦੇ ਟੀਮ ਵੱਡੀ ਹੈ 7-11 ਤੋਂ ਜੀ। ਮੈਣੀ ਜੀ, ਮੈਣੀ ਕਹਿੰਦਾ ਨਾ ਨਾ ਮੈਂ ਨਹੀਂ, ਮੈਣੀ ਇੱਧਰ ਧਿਆਨ ਰੱਖ ਮੈਚ ਉੱਧਰ ਵੇਖੀ ਜਾਂਦਾ ਮੁੰਡਾ, ਇੱਧਰ ਗੋਰੀ ਵਰਗੇ ਮੁੰਡੇ ਹਾਂ ਸਾਹਮਣੇ, ਬਾਲ ਜਿਹੜੀ ਆਊਟ ਹੈ 11-7। ਫਿਰ ਚੇਂਜ, 11 ਨੰਬਰ ਜੋਧਪੁਰੀਆਂ ਦੇ, 7 ਇੱਧਰ ਹੈ, ਕੌਣ ਜੋੜੂ ਨੰਬਰ ਨੂੰ, 12ਵਾਂ ਆਪਣੀ ਟੀਮ ਦੇ ਲਈ, ਕੋਚ ਵਰਗੇ ਜੌਂਟੀ ਵਰਗੇ ਪਵਣੇ ਵਰਗੇ ਮੁੰਡੇ ਹਾਰ ਸਾਹਮਣੇ, ਹਾਂ ਕਹਿੰਦੇ ਪਵਣਾ ਕੋਸ਼ਿਸ਼ ਕਰਦਾ ਜੋਧਪੁਰੀਆ ਮੁੰਡਾ, ਕੌਣ ਨੰਬਰ 11-12 ਕਰੇਗਾ, ਇੰਤਜ਼ਾਰ ਕਹਿੰਦੇ ਕਰ ਰਹੀ ਹੈ ਦੁਨੀਆ, 4 ਤੇ ਚਫੇਰੇ ਵੀਰ ਬੈਠੇ ਸਾਡੇ, ਇਸ ਖੇਡ ਨੂੰ ਪਿਆਰ ਕਰਨ ਵਾਲਿਆਂ ਦਾ ਕਹਿੰਦੇ ਇਕੱਠ ਹੈ, ਆਂਢ ਗੁਆਂਢ ਪਿੰਡਾਂ ਦੇ ਵਿੱਚ ਬੜਾ ਕਹਿੰਦੇ ਵੱਡਾ ਉਤਸ਼ਾਹ ਜ ਦੇਖਣ ਨੂੰ ਮਿਲਿਆ ਇਸ ਮੇਲੇ ਦੇ ਲਈ। ਦੂਜਾ ਸੈਮੀ ਚੱਲੀ ਜਾਂਦਾ ਉਧਰ ਵੀਰੇ, ਬਾਲੋੜ ਤੇ ਬਾਰੇ ਕਹਿੰਦਾ ਜੀ, ਕਾਉਂਟ ਦੇ ਸਾਰੇ ਪ੍ਰਬੰਧ ਮਿੱਤਰਾਂ ਨੇ, ਬਾਲੋੜ ਦੀ ਲੀਡ ਆ ਉਧਰੋਂ ਕਾਫੀ 10-2 ਨਾਲ, ਟਾਈਮ ਚ ਵੀਰ ਕਹਿੰਦੇ ਵੀ ਵੱਡੀ ਗੱਲ ਸਿੱਖੀ ਹੈ ਜਦੋਂ ਅਗਲੇ ਸਾਲ ਮੇਲਾ ਕਰਾਇਆ ਤੇ ਬਾਈ ਵਰਿੰਦਰਾ ਕਹਿੰਦੇ ਆਪਾਂ ਟਾਈਮ ਨਾਲ ਸ਼ੁਰੂ ਕਰਾਂਗੇ ਮੇਲਾ, ਇਸ ਸਾਲ ਕਹਿੰਦੇ ਸਾਥੋਂ ਗਲਤੀ ਹੋਈ ਅਸੀਂ ਸਵੀਕਾਰ ਕਰਾਂਗੇ, ਅਗਲੇ ਸਾਲ ਕੁਝ ਸਿੱਖਾਂਗੇ ਤੇ ਮੇਲਾ ਟਾਈਮ ਨਾਲ ਸ਼ੁਰੂ ਕਰਾਵਾਂਗੇ, ਆਪਾਂ ਟੀਮਾਂ ਟਾਈਮ ਨਾਲ ਸੱਦਾਂਗੇ। ਨੰਬਰ ਜਿਹੜਾ 12ਵਾਂ ਜੁੜ ਗਿਆ ਜੋਧਪੁਰੀਆਂ ਦੇ ਖਾਤੇ, 12-7 ਦੀ ਟੱਕਰ ਹੈ, 12-7 ਕਹਿੰਦੇ 7 ਦਾ ਮੁਕਾਬਲਾ ਹੈ ਵੀ ਚਿੱਟੇ ਚਾਨਣ ਦਾ ਦੁੱਧ ਡੁੱਲਿਆ ਤੇ ਮਟਕੀ ਭੱਜੀ ਹਨੇਰੇ ਦੀ, ਛੱਡ ਰਾਤਾਂ ਦੀਆਂ ਹਕਾਇਤਾਂ ਨੂੰ ਕੋਈ ਗੱਲ ਕਰ, ਨਵੇਂ ਸਵੇਰੇ ਦੀ, ਛੱਡ ਰਾਤਾਂ ਦੀਆਂ ਹਕਾਇਤਾਂ ਨੂੰ ਕੋਈ ਗੱਲ ਕਰ, ਨਵੇਂ ਸਵੇਰੇ ਦੀ ਨਵੀਂ ਸਵੇਰ ਕਹਿੰਦੇ ਚੜ ਗਈ ਹੈ। ਫਾਈਨਲ 'ਚ ਵਾਲੇ ਪਟਾਕੇ ਪੈਣਗੇ ਬਈ, ਲਾਸਟ ਦੋਨੋਂ ਟੀਮਾਂ ਸੁਪਰ ਡੁਪਰ ਹਿੱਟ ਜਾਣਗੀਆਂ, ਸੈਮੀ ਵੀ ਪਟਾਕੇ ਵਾਲੇ ਚੱਲੀ ਜਾਂਦੇ ਆ, ਇਸ ਤੋਂ ਬਾਅਦ ਬਾਕੀ ਆ ਤੇ ਦਿਨ ਕਹਿੰਦੇ ਦੱਸਾ ਨਹੀਂ ਸੀ ਆਇਆ ਵੀਰੇ, ਬਾਬੇ ਸ਼ੇਖ ਫਰੀਦ ਦਾ ਮੇਲਾ ਜ਼ਿਲ੍ਹੇ ਫਰੀਦਕੋਟ ਚੱਲਦਾ ਇਹਨਾਂ ਦਿਨਾਂ ਦੇ ਵਿੱਚ, ਬਹੁਤ ਭਾਰੀ ਭਾਰੀ ਟੀਮਾਂ ਉੱਥੇ ਖੇਡਦੀਆਂ, ਵੱਡੇ ਵੱਡੇ ਫਨਕਾਰ ਆਉਂਦੇ ਆ, ਆਹ ਦਿਨ ਕਹਿੰਦੇ ਬਾਬੇ ਫਰੀਦ ਦੀ ਧਰਤੀ ਤੇ ਜ਼ਿਲ੍ਹੇ ਫਰੀਦਕੋਟ 'ਚ 23 ਸਤੰਬਰ ਦਾ ਅੱਜ ਦਾ ਦਿਨ ਆ ਜਿਹੜਾ ਇਹ ਉਹ ਧਰਤੀ ਦੇ ਬਹੁਤ ਵੱਡੀਆਂ ਰੌਣਕਾਂ ਭਰਦੀਆਂ, ਜ਼ਿਲ੍ਹੇ ਫਰੀਦਕੋਟ ਦੀ ਧਰਤੀ, ਬਾਬੇ ਫਰੀਦ ਦੀ ਨਗਰੀ, ਬਾਬਾ ਸ਼ੇਖ ਫਰੀਦ ਆਗਮਨ ਪੁਰਬ ਦੇ ਦਿਨ ਜਿਹੜੇ ਉਹ ਚੱਲ ਰਹੇ ਆ,
अज का दिन बड़ा भागा ला चढ़िया और सामने खिलाड़ी कहते जेडे कल दे निरंतर खेडी जाते हैं कि फरीदा खाक ना दिंदी है खाको जेड ना कोई जीव दे गोविंदगढ़ पिंड रायकोट दे लागे दूजा लाइव रे स्वाद वालीवाल जी स्वाद वालीवाल ਸੀਪਾ ਜਲਦਰ ਹਰ ਗਿਆ ਵੀਰੇ ਸਖਲੱਦੀ ਨੂੰ ਲਓ ਜੀ ਚੱਲ ਪਿਆ ਇੱਕ ਵਾਰ ਫਿਰ ਤੋਂ ਮੈਚ ਦੋਨੋਂ ਗਰਾਊਂਡਾਂ 'ਤੇ ਦੋਨੋਂ ਸੈਮੀਫਾਈਨਲ ਚੱਲੀ ਜਾਂਦੇ ਆ ਜੀ ਹਟ ਗਈ ਬਾਰਿਸ਼ ਵੀ ਤਕਰੀਬਨ ਹਟੀ ਗਈ ਫਾਈਨਲ ਮੈਚ ਆਪਾਂ ਕੋਲੋਂ ਜਾ ਕੇ ਦਿਖਾਵਾਂਗੇ ਜੀ ਤਕਰੀਬਨ ਹਟੀ ਗਈ ਬਾਰਿਸ਼ ਬਾਈ ਉਰਲੇ ਪਾਸੇ ਸੈਂਟਰ ਸਚਨ ਐਸ ਤੀਰਾਂ ਵਾਲੀ ਵੀਰੇ छत्ता नहीं सी आया वीरे किन्ने स्कोर हो गए साहब ली सत्त बारह स्कोर है वीरे सत्त दमान खेड़ा बारह जोधपुरी है जी सत्त बारह दूसरा लाई बाई स्वाद वालीवाल पे है जी शेरू ढाबा नहीं सी आया वीरे पॉइंट वीरे बारह सत्त आ जी बारह जोधपुरी आ सत्त दमाण खेड़ा उधरों बालोड़ की टीम जित चुकी है जी बालोड़ की टीम उधरों फाइनल च पहुँच गई रवि भादरगढ़ नूं लैके जी जेतू वर्स बालोट फाइनल मैच बाकी है जी आ मैच तो बाद कोच ने पाता पटाका तीन चार नंबर बाकी है मैच दे भी बालोट की टीम जित गई भाई दो नंबर ग्राउंड जिहड़ा मैच चली जांदा सी जिहड़े भरावां ने स्टार नहीं सेंड करियो जरूर सेंड करियो जी खास करके फ्री वाले स्टार दूजा सैमी वीरे बालोड़ की टीम जित गई जी बारे चां तो दोनों दिलप्री क्लब दीआं टीमां खेडियां जी तो दिलप्री गिल कनेडा क्लब बालोड़ की टीम जित गई जी जिहड़े भरावां ने स्टार नहीं भेजे जरूर भेजियो जी चैने वाला हर गई बारे कानू वीरे क्वार्टर फाइनल मैच बहुत तगड़ा खेडा गया वह भी मैच पंद्रह हो गए मेरे हिसाब ना उधर बई जोधपुरी लाइव वाले अगले मैच दोनों ही कर दियो लाइव फाइनल मैच दोनों ही साइडां तो पंद्रह पॉइंट हो गए जी पंद्रह ਨਾਲ ਸਾਹਮਣੇ ਪੰਦਰਾਂ ਤੇ ਸੱਤ ਦੋ ਕੁ ਪੁਆਇੰਟਾਂ ਦੀ ਖੇਡ ਬਾਕੀ ਹੈ ਮੁੰਡੇ ਜੋਧਪੁਰੀਏ ਵੱਡਾ ਫਰਕ ਪਾ ਗਿਆ ਮੈਚ ਦੇ ਵਿੱਚ
ਪਰ ਇਧਰ ਸੱਜੇ ਦੇ ਖੜਾ ਨੌਜਵਾਨ ਸ਼ਤੀਰ ਵਾਲੀ ਪਿੰਡ ਦਾ ਸ਼ਤੀਰ ਵਰਗਾ ਗੱਭਰੂ ਆ ਖਿਡਾਰੀ ਦੇ ਵੱਡੇ ਚਰਚੇ ਆ ਨਿੱਕੀ ਉਮਰੇ ਵੱਡੀਆਂ ਪਲਾਂਗਾ ਪੱਟੀਆਂ ਨੇ ਬੜੀ ਜਾਨ ਲਾਉਂਦਾ ਆਪਣੀ ਟੀਮ ਦੇ ਲਈ ਜਿੱਤ ਹਾਰ ਤੇ ਬਾਅਦ ਦੀ ਗੱਲ ਹੈ ਪਰ ਸਚਿਨ ਜ਼ੋਰ ਸਾਰਾ ਲਾਉਂਦਾ ਵੱਡੇ ਵੱਡੇ ਕੱਪਾਂ ਨਹੀਂ ਸੀ ਆਇਆ ਵੀਰੇ ਸਾਲ ਲਓ ਸਾਹਮਣੇ ਲਓ ਜੀ ਲਾਸਟ ਪੁਆਇੰਟ ਆ ਗਿਆ ਵੀਰੇ ਨੰਬਰ ਲਾਸਟ ਜੋਧਪੁਰੀ ਦਾ ਲਾਸਟ ਪੁਆਇੰਟ ਬਲੋਟ ਦੀ ਟੀਮ ਜੇਤੂ ਵਰਸ ਬਲੋਟ ਦਾ ਫਾਈਨਲ ਦਿਖਾਵਾਂਗੇ ਜੀ ਬਲੋਟ ਦੇ ਖਿਡਾਰੀ ਜਿਹੜੇ ਉਹ ਫਾਈਨਲ ਚ ਬਲੋਟ ਤੇ ਰਵੀ ਬਹਾਦਰਗੜ ਜੋਧਪੁਰੀ ਚ ਜੌਂਟੀ ਬਈਏਵਾਲ ਕੌਣ ਜੋੜੂ ਨੰਬਰ ਲਾਸਟ ਇਧਰ ਦੀਵਾਨ ਖੇੜੇ ਚ ਸਚਿਨ ਸਤੀਰ ਵਾਲੀ ਫਾਈਨਲ ਚ ਬਾਲੋਟ ਹਰਿਆਣਾ ਵੀਰੇ ਬਾਲੋਟ ਚ ਰਵੀ ਬਹਾਦਰਗੜ ਲਾਸਟ ਬਾਕੀ ਹੈ ਲਾਸਟ ਪੁਆਇੰਟ ਆ ਜੋਧਪੁਰੀ ਦਾ ਜੀ ਖੇਡਿਆ ਜਾਣਾ ਜਿੱਤਣ ਵਾਲੀ ਟੀਮ ਦੇ ਨਾਲ ਲਗਭਗ ਟੀਮ ਜਿਹੜੀ ਜੋਧਪੁਰੀਆਂ ਦੀ ਇਸ ਮੁਕਾਬਲੇ ਨੂੰ ਜਿੱਤਦੀ ਨਜ਼ਰ ਪੈਂਦੀ ਹੈ ਇੱਕ ਪੁਆਇੰਟ ਬਾਕੀ ਹੁਣ ਕੌਣ ਚੈਣੇ ਵਾਲ ਹਰਗੀ ਵੀਰੇ ਹਰਗੀ ਜੀ ਆਪਣੀ ਟੀਮ ਦੇ ਲਈ ਜੌਂਟੀ ਟਰਾਈ ਕਰਦਾ ਮੁੰਡਾ ਬਈਏਵਾਲ ਪਿੰਡ ਦਾ ਬਈਏਵਾਲ ਬਿਸ਼ਨਗੜ੍ਹ ਬੜਾ ਕਹਿੰਦੇ ਮਸ਼ਹੂਰ ਪਿੰਡ ਕਰ ਦਿੱਤਾ ਜੌਂਟੀ ਵਰਗਿਆਂ ਨੇ ਲਾਡੀ ਤਗੜਾ ਖੇਡਿਆ ਸਤਵੰਤ ਵਰਗੇ ਵੀਰ ਸਾਡੇ ਹਾਰ ਕਹਿੰਦੇ ਮਲੇਰਕੋਟਲੇ ਦਾ ਇਲਾਕਾ ਪੈਂਦਾ ਜ਼ਿਲ੍ਹੇ ਸੰਗਰੂਰ ਦੇ ਚਰਚੇ ਸਨ ਹੁਣ ਮੈਨੂੰ ਲੱਗਦਾ ਵੀ ਜੌਂਟੀ ਪਿੰਡ ਤੇਰਾ ਵੀ ਮਲੇਰਕੋਟਲੇ ਏਰੀਏ 'ਚ ਪੈ ਗਿਆ ਹੋਣਾ ਜਦੋਂ ਦਾ ਜ਼ਿਲ੍ਹਾ ਕਹਿੰਦੇ ਨਵਾਂ ਬਣਿਆ ਕਈ ਪਿੰਡ ਜਿਹੜੇ ਮਲੇਰਕੋਟਲੇ ਨਾਲ ਜੁੜ ਗਏ ਹੈ ਇਹ ਮੁੰਡਾ ਕਹਿੰਦੇ ਉਸ ਇਲਾਕੇ 'ਚੋਂ ਆਇਆ ਇੱਕ ਖਿਡਾਰੀ ਬਾਹਰ ਦਾ ਆਓ ਜੌਂਟੀ ਅਤੇ ਸਚਿਨ ਟੱਕਰ ਕਹਿੰਦੇ ਚੋਟੀ ਦੀ ਖੇਡੀ ਜਾ ਰਹੀ ਹੈ ਇੱਕ ਨੰਬਰ ਜਿਹੜਾ ਹੁਣ ਬਾਕੀ ਹੈ ਲਾਸਟ ਪੁਆਇੰਟ ਕੌਣ ਜੋੜੂਗਾ ਕੌਣ ਖੇਡੂ ਬਲੋਟ ਨਾਲ ਫਾਈਨਲ ਵੱਡੇ ਗੋੜੇ ਦੇ ਵੱਡੇ ਕੱਪ ਦਾ ਇੱਕ ਕਹਿੰਦੇ ਮੁਕਾਬਲਾ ਇਸ ਤੋਂ ਬਾਅਦ ਜਿਹੜਾ ਫਾਈਨਲ ਉਹ ਬਾਕੀ ਹੈ ਆਹ ਉਹ ਸ਼ਤੀਰ ਵਾਲੇ ਪਿੰਡ ਦਾ ਕਹਿੰਦੇ ਸਚਿਨ ਬਾਲ ਜੌਂਟੀ 'ਤੇ ਲਾ ਗਿਆ ਹੈ ਲੈ ਵੀ ਬਈਏਵਾਲ ਵਾਲਿਆ ਤੂੰ ਵੀ ਆਪਣੇ ਆਪ ਨੂੰ ਖੱਬੀ ਖਾਣ ਘਾਉਣਾ ਹੈ ਅਤੇ ਸਚਿਨ 'ਤੇ ਵੀ ਚੜ੍ਹਦੀ ਜਵਾਨੀ ਹੈ ਆਹ ਸਾਹਮਣੇ ਸ਼ਤੀਰ ਵਾਲੀ ਆ ਮੁੰਡਾ ਬਾਲਾਂ ਬਹੁਤ ਤੇਜ਼ ਲਾਉਂਦਾ ਨੌਜਵਾਨ ਬੜੀ ਸਪੀਡ ਹੈ ਬੜਾ ਫੁਰਤੀਲਾ ਹੈ ਪੱਬਾਂ ਦਾ ਤੇਜ਼ ਹੈ ਬੜਾ ਜੋਸ਼ੀਲਾ ਹੈ ਚੜ੍ਹਦੀ ਜਵਾਨੀ ਹੈ ਔਰ ਕਹਿੰਦੇ ਵਾਲੀਬਾਲ ਨੂੰ ਇਸ਼ਕ ਕਰ ਬੈਠਾ ਨੌਜਵਾਨ ਵੱਡਾ ਖਿਡਾਰੀ ਬਣ ਗਿਆ ਫਰਕ ਬੇਸ਼ੱਕ ਵੱਡਾ ਹੈ ਪਰ ਖੇਡ ਵਾਲੀਬਾਲ ਦਾ ਪਤਾ ਕੁਝ ਨਹੀਂ ਵੀ ਕਦੋਂ ਹਾਲਾਤ ਕਿਹੜੇ ਪੱਖ 'ਚ ਝੁੱਕ ਜਾਣ ਇਹ ਖੇਡ ਇੱਦਾਂ ਦੀ ਹੈ ਜਿਹੜਾ ਜ਼ੋਰ ਲਾਉਂਦਾ ਜਿੱਤ ਜਾਂਦਾ ਇਹਦੇ 'ਚ ਤੁੱਕੇ ਨਹੀਂ ਲੱਗਦੇ ਇਹਦੇ 'ਚ ਕਹਿੰਦੇ ਜ਼ੋਰ ਲਾਉਣਾ ਪੈਂਦਾ ਹੈ ਸੱਤ ਹੀ ਹੈ ਜੀ ਇੱਧਰ ਅੱਠ ਹੋ ਗਈ ਚੇਂਜ ਹੈ ਨੰਬਰ ਸੱਤ ਹੈ ਇੱਧਰ ਕਹਿੰਦੇ ਲਾਸਟ ਪੁਆਇੰਟ ਹੈ ਇੱਧਰ ਨੰਬਰ ਜਿਹੜੇ ਸੱਤ ਨੇ ਖੇਡ ਦੇ ਮੈਦਾਨ ਵਿੱਚ ਮੁੰਡੇ ਕਹਿੰਦੇ ਦੀਵਾਨ ਖੇੜੇ ਪਿੰਡ ਦੇ ਏਰੀਆ ਕਹਿੰਦੇ ਬਾਗਾਂ ਦਾ ਬੜੀ ਕਹਿੰਦੇ ਵੱਡੀ ਮੰਗ ਰਹਿੰਦੀ ਹੈ ਬਾਗਾਂ ਦੇ ਵਿੱਚ ਮਹਿੰਗੇ ਮੁੱਲ 'ਤੇ ਜ਼ਮੀਨਾਂ ਠੇਕੇ ਚੜ੍ਹਦੀਆਂ ਜਦੋਂ ਬਾਗ ਚੜ੍ਹਦੇ ਨਾ ਠੇਕਿਆਂ 'ਤੇ ਅਤੇ ਕਹਿੰਦੇ ਵੱਡਾ ਮੁੱਲ ਵੱਟਿਆ ਜਾਂਦਾ ਹਾਂਜੀ ਹਾਂਜੀ ਬਿੱਟੂ ਵੀਰੇ ਖਿੱਚਿਆ ਬਹੁਤ ਆ ਕੰਮ ਬਈ ਲਾਸਟ ਪੁਆਇੰਟ ਹੈ ਗਰਾਊਂਡ ਨਹੀਂ ਖਾਲੀ ਛੱਡਿਆ ਕੋਈ ਬਹੁਤ ਖਿੱਚਿਆ ਕੰਮ 60 ਟੀਮਾਂ ਲੈਤੀਆਂ ਹਿੱਸਾ ਲੈਤਾ ਜੀ ਜੋ ਫਾਈਨਲ ਚ ਪਹੁੰਚ ਚੁੱਕੀ ਆ ਬਾਲੋਟ ਹਰਿਆਣਾ ਦੀ ਟੀਮ ਵਿਦ ਰਵੀ ਬਹਾਦਰਗੜ੍ਹ ਦੂਜਾ ਸੈਮੀ ਚੱਲੀ ਜਾਂਦਾ ਜੀ ਆਓ ਸਾਹਮਣੇ ਯਾਰ ਲਾਸਟ ਪੁਆਇੰਟ ਆ ਜੋਧਪੁਰੀ ਦਾ ਜੀ ਸਚਿਨ ਬਹੁਤ ਤਗੜੀਆਂ ਬਾਲਾਂ ਮਾਰੀ ਆਉਂਦਾ ਪਰ ਯਾਰ ਬਹੁਤ ਤਗੜਾ ਖੇਡਿਆ ਮੁੜ ਕੇ ਨਾ ਕਹਿੰਦੇ ਭਿੱਜਿਆ ਪਿਆ ਚਾਰ ਚ ਫਿਰ ਉਹ ਤਾੜੀ ਵੱਜੀ ਆ ਵੀ ਹਵਾ ਵਿੱਚ ਉੱਡ ਜਾਈਦਾ ਚਿੱਤ ਕਰਕੇ ਵੱਡੇ ਖੱਬੀ ਖਾਣ ਯਾਰ ਜਦੋਂ ਬਾਲਾਂ ਮਾਰਦੇ ਗੂੰਜੇ ਤਾੜੀਆਂ ਨਾ ਸਾਰਾ ਹੀ ਮੈਦਾਨ ਬਾਲਾਂ ਮਾਰਦੇ ਆਹ ਗੂੰਜੇ ਤਾੜੀਆਂ ਨਾ ਸਾਰਾ ਹੀ ਮੈਦਾਨ ਬਈਏ ਵਾਲੀ ਆ ਆਹ ਭਾਜੀ ਪਾਈ ਸਚਿਨ ਨੇ ਮੋੜ ਬਰਾਬਰ ਦੀ ਭਾਜੀ ਗੱਲ ਫੇਰ ਬਣਦੀ ਆ ਆਹ ਭਾਜਦਿਆਂ ਨੂੰ ਇੱਕੋ ਜਿੱਕੇ ਵਾਣ ਮਿੱਤਰੋ ਹੁਣ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ ਆਹ ਵੱਡੀ ਖੇਡ ਦੇ ਵੱਡੇ ਚਰਚੇ ਆਹ ਮੁੰਡਾ ਮੈਣੀ ਹੈ ਕਹਿੰਦੇ ਦੀਵਾਨ ਖੇੜਾ ਪਿੰਡ ਹੈ ਮੈਣੀ ਦਾ ਰਿੱਟ ਤੇ ਗੋਰੀ ਖੇਡਦਾ ਨਿੱਕੇ ਨਿੱਕੇ ਪਰ ਹੌਸਲੇ ਵੱਡੇ ਆ ਆਹ ਕੱਦ ਭਾਵੇਂ ਸਬਸਿਡੀ ਦੇ ਸਿਲੰਡਰ ਜਿੱਡੇ ਪਰ ਜਿਗਰੇ ਕਹਿੰਦੇ ਬਹੁਤ ਵੱਡੇ ਮੁੰਡਿਆਂ ਦੇ ਐਨ ਕਹਿੰਦੇ ਦੀਵਾਨ ਖੇੜੇ ਵਾਲੇ ਵੱਡੀ ਖੇਡ ਦੇ ਮਾਲਕ ਨਾਲ ਸੋਨੂ ਹੈ ਰਾਜੂ ਦਾ ਕਹਿੰਦੇ ਬੇਸ਼ੁਮਾਰ ਤਜਰਬਾ ਆਹ ਮੁੰਡਾ ਰਾਜੂ ਹੈ ਦੀਵਾਨ ਖੇੜਾ ਪਿੰਡ ਆ ਰਾਜੂ ਦਾ ਬਾਬੇ ਭੁੰਮਣ ਸ਼ਾਹ ਦੀ ਬੜੀ ਵੱਡੀ ਕਿਰਪਾ ਉਹਨਾਂ ਪਿੰਡਾਂ ਦੇ ਜਿੱਥੋਂ ਕਹਿੰਦੇ ਨੌਜਵਾਨ ਆਏ ਹੈ ਦੀਵਾਨ ਖੇੜੇ ਪਿੰਡ ਦਾ ਸੋਨੂ ਵਾਹ ਸੋਨੂ ਇਹਦਾ ਵੀ ਤਜਰਬਾ ਐਵੇਂ ਨੀ ਸੋਨੂ ਦੇ ਵਾਲ ਆਏ ਹੋ ਗਏ ਜਿਵੇਂ ਮੋਮਬੱਤੀ ਨਾਲ ਸਾਡੇ ਹੁੰਦੇ ਉਮਰ ਕੱਢੀ ਹੈ ਸੋਨੂ ਨੇ ਇਹ ਵੀ ਸੋਨੂ ਮੇਰਾ ਵੀ ਪਰਦਾ ਟੋਪੀ ਨਹੀਂ ਢੱਕਿਆ ਹੋਇਆ ਹਾਂ ਮੈਚ ਤੋਂ ਬਾਅਦ ਮੈਂ ਤੈਨੂੰ ਗਿਫਟ ਕਰ ਜੂ ਜਾਂਦਾ ਜਾਂਦਾ ਲਾਸਟ ਜਾਂ ਉਧਰ ਨੰਬਰ ਇੱਧਰ ਕਿੰਨੇ ਜੀ
8 ਤਾੜੀ ਵੱਜੀ ਆ ਦੀਵਾਨ ਖੇੜੇ ਵਾਲੇ ਮੁੰਡਿਆਂ ਦੇ ਲਈ ਵੱਡਾ ਜਿਗਰਾ ਕਰਕੇ ਖੇਡ ਰਹੇ ਆ ਬੜੇ ਸੈਮੀ ਫਾਈਨਲ ਹੋ ਗਏ ਆ ਰਾਜੂ ਦੀਵਾਨ ਖੇੜੇ ਵਾਲਿਆ ਕਈ ਸੈਮੀ ਹੋ ਗਏ ਆ ਤੇ ਟੀਮ ਨੂੰ ਸੈਮੀ ਚੋਂ ਮੁੜਨਾ ਬਹੁਤ ਔਖਾ ਹੈ ਜਾਣੇ ਕਹਿੰਦੇ ਫਾਈਨਲ ਹਾਰੇ ਦਾ ਓਨਾ ਦੁੱਖ ਨਹੀਂ ਆਉਂਦਾ ਆਹੋ ਜਿੰਨਾ ਸੈਮੀ ਹਾਰੇ ਦਾ ਦੁੱਖ ਆਉਂਦਾ ਪਰ ਸਾਹਮਣੇ ਮੁੰਡਾ ਸ਼ਤੀਰ ਵਾਲੀਆ ਮੈਂ ਪਹਿਲਾਂ ਦੱਸਿਆ ਜਿੰਨਾ ਚਿਰੇ ਖੜਾ ਇਹਦਾ ਪਤਾ ਨਹੀਂ ਕੁਝ ਪਰ ਆ ਕੋਚ ਆ ਜੋਧਪੁਰੀਆ ਸਰੀਰ ਮੁੰਡੇ ਦਾ ਪਤਲਾ ਜਿਹਾ ਪਰ ਦਿਮਾਗੀ ਬੜਾ ਕਮਾਲ ਦੀ ਸਫਲਤਾ ਜੁੜੀ ਹੈ ਨੰਬਰ ਲਾਸਟ ਹੈ ਨੰਬਰ ਲਾਸਟ ਆ ਨੰਬਰ ਜੌਂਟੀ ਲਾਸਟ ਆ ਲਾ ਸਜਣ ਦੇ ਬਾਲ ਫੇਰ ਦੁਨੀਆਂ ਨੇ ਮੰਨਣਾ ਨੀ ਲੋਕੀ ਮੰਨਦੇ ਨੀ ਵੀ ਤੂੰ ਪਹਿਲਾ ਮੋਟਰਸਾਈਕਲ ਜਿੱਤਿਆ ਬਈਏ ਵਾਲਾ ਲਿਆ ਲੋਕੀ ਮੰਨਦੇ ਨੀ ਵੀ ਤੂੰ ਪਹਿਲਾ ਬਾਈਕ ਜਿੱਤਿਆ ਵਾਲੀਬਾਲ ਕੱਚੀ ਦਾ ਇਹ ਤੇ ਦੁਨੀਆ ਨੂੰ ਦੱਸਣਾ ਪੈਣਾ ਜੇ ਬਾਲ ਸਚਿਨ ਤੇ ਲਾਵੇ ਗੱਲ ਫੇਰ ਬਣਦੀ ਆ ਵੀ ਕਹਿੰਦੇ ਜੋਧਪੁਰੀਏ ਨੀਲ ਨੂੰ ਵੀ ਗੱਲਾਂ ਮੇਰੇ ਵੱਸੋਂ ਬਾਹਰ ਹੋ ਗਈਆਂ ਵੀ ਜੱਚਦਾ ਨੀ ਬੰਦਾ ਕੱਲੇ ਪੈਂਟ ਕੋਟਾਂ ਨਾਲ ਹਮੇਸ਼ਾ ਗੱਲ ਬਣਦੀ ਨੀ ਯਾਰੋ ਨੋਟਾਂ ਨਾਲ ਵੱਜ ਜੇ ਕਸੂਤੀ ਸੱਟ ਗਿੱਲ ਰੌਂਤਿਆ ਚੀਕਾਂ ਵੀ ਨੀ ਫੇਰ ਪਿੱਛੋਂ ਮਾਰ ਹੁੰਦੀਆਂ ਉਹ ਕਰੇ ਕੀ ਨਸ਼ੇੜੀ ਜਿਹਦਾ ਪੁੱਤ ਬਣ ਜੇ ਹਰ ਥਾਂ ਨੀ ਮਾਵਾਂ ਜੁੰਮੇਵਾਰ ਹੁੰਦੀਆਂ ਉਹ ਕਰੇ ਕੀ ਨਸ਼ੇੜੀ ਜਿਹਦਾ ਪੁੱਤ ਬਣ ਜੇ ਹਰ ਥਾਂ ਨੀ ਮਾਵਾਂ ਜੁੰਮੇਵਾਰ ਹੁੰਦੀਆਂ ਪਰ ਆ ਕਹਿੰਦੇ ਛੀਣੀਆਂ ਮਾਵਾਂ ਦੇ ਬੱਬਰ ਸ਼ੇਰ ਖੇਡਦੇ ਆ ਆ ਕਹਿੰਦੇ ਦਲੇਰ ਮਾਵਾਂ ਦੇ ਦਲੇਰ ਪੁੱਤ ਆ ਵੱਡੀਆਂ ਕੁੱਖਾਂ ਤੋਂ ਵੱਡੇ ਮੱਲਾਂ ਦੇ ਜਨਮ ਹੋਏ ਆ ਆਓ ਸਾਹਮਣੇ ਲਓ ਜੀ ਜੋਧਪੁਰੀਆ ਜਿੱਤ ਚੁੱਕੀ ਆ ਜੀ ਜੋਧਪੁਰੀਆ ਵਰਸੇ ਬਾਲੋਟ ਦਾ ਮੈਚ ਆ ਜੀ ਫਾਈਨਲ ਮੈਚ ਬਾਰਿਸ਼ ਹਟ ਚੁੱਕੀ ਆ ਹੁਣ ਬਿਲਕੁਲ ਜੀ ਆਪਾਂ ਕੋਲੋਂ ਦਿਖਾਵਾਂਗੇ ਮੈਚ ਬਾਰਿਸ਼ ਬਿਲਕੁਲ ਹਟ ਚੁੱਕੀ ਆ ਜੀ ਫਾਈਨਲ ਮੈਚ ਗਰਾਊਂਡ ਦੇ ਕੋਲੋਂ ਦਿਖਾਵਾਂਗੇ ਬਾਰਿਸ਼ ਆ ਗਈ ਤਾਂ ਕਰਕੇ ਇਧਰੋਂ ਦਿਖਾਈ ਜਾਂਦੇ ਸੀ ਆਪਾਂ ਮੈਚ ਓਕੇ ਰਿਪੋਰਟ ਆਪਾਂ 7 ਮਿੰਟਾਂ ਦੀ ਰੈਸਟ ਲੈਣਗੀਆਂ ਜੀ ਟੀਮਾਂ ਆਪਾਂ ਜਦੋਂ ਵੀ ਚੱਲਿਆ ਮੈਚ ਫਿਰ ਕਰਾਂਗੇ ਲਾਈਵ ਜੀ ਬਹੁਤ ਤਕੜਾ ਲੱਗਣਾ ਫਾਈਨਲ ਮੈਚ ਧੰਨਵਾਦ ਜੀ 10 ਮਿੰਟਾਂ ਦੀ ਰੈਸਟ ਆ ਵੀਰੇ।